एसपी बाबा बकाला आते मुख एसआई किरणदीप सिंह थाना ब्यास समेत कर्मचारियों वालों बाबा बकाला साहब के नेड़े नाकाबंदी दौरान एक जाली नंबर वाली ब्रेजा कार की घेराबंदी करके कार में सवार चार नौजवानों को काबू किया गया। इन्हों की तलाशी लैन से इन्होंने पासों काफ़ी हथियार बरामद होए। एसआई किरणदीप सिंह मुख अफसर थाना ब्यास वालों पूछगिछ करन ते हरदीप सिंह परमदीप उक्त ने दसिया कि उसने यह कार इन एंड आउट बेकरी रणजीत एवेन्यू अमृतसर तो खोई सी। इन्हों दोषियों उपर मुकदमा दर्ज किया गया है। इन्हों कोलों एक ब्रेजा स्विफ्ट बलैनो कारा तो इलावा एक पल्सर मोटरसाइकिल दो स्पलेंडर मोटरसाइकिल अते होर हथियार बरामद होए। इन्हों दोषियों वालों होर वक् वक् अनेक वारदातों नूं दित्ते गए अंजाम बारे भी खुलासा होया। जंडियाला तो कुलवंत सिंह वीरदी की रिपोर्ट। 16 अप्रैल 2020 शाम को 7:30 बजे के करीब जो बाबा बकाला पुलिस ने डिवीजनल पुलिस ने ब्यास थाने की पुलिस ने जो नाके से कार्रवाई की है जो नाके कोरोना वायरस के लॉकडाउन के चलते कर्फ्यू के चलते लगे हुए हैं प्लस जेडे कि अपराधियों फड़न वास्ते जो व्हीकल चेकिंग जो एक 1.5 महीना पहला तो स्टार्ट की गई थी वो नाके मुस्तैदी नाल काम करते हुए एक गड्डी इंटरसेप्ट हुई थी जो कि स्नैच की हुई गड्डी हैगी है। इतों गांह होर भी गड्डिया रिकवर हुई मोटरसाइकिल भी रिकवर हुए दो पिस्टल भी रिकवर हुए के नाल कुछ राउंड भी रिकवर हुए चार जने ये फड़े गए। चंगी गल ये है कि ये एक बड़ा सेंसेशनल मर्डर जो होया सी बुताला दे विच वो मर्डर भी ये डिटेक्ट होया है। तो मैं थोनों सारे दसना चाहूँगा कि बडाला के नेड़े जेडे नाके से जो चैकिंग की गई थी तो एक ब्रेजा ग्रे कलर की ब्रेजा CD08DH3916 जिन्होंने इंटरसैप्ट किया गया कि जिद चार जने हरदीप सिंह आकाशदीप सिंह हरभेद सिंह मोहब्बतजीत सिंह ये चार जने एप्रेहेंड किए गए थे जिन्हों तो एक पिस्तौल 32 बोर का एक पिस्तौल 30 बोर का बरामद किए गए थे। 8 लाइव राउंड से कुछ चले हुए राउंड भी कारतूस भी मिले है। इस तो अलावा एक कार स्विफ्ट जो कि फरदर इन्वेस्टिगेशन दे विच रिकवर हुई है जो कि नीलकंठ पेट्रोल पंप गंडियाले दे नेड़ों स्नैच हुई थी 4 जनवरी नूं। ये जिहड़ी ब्रेजा है जी ये 8/2/2020 नूं स्नैच हुई सी अमृतसर सिटी तो इन एंड आउट बेकरी कोलों। एक होर गड्डी भी हैगी है जो कि होंडा सिटी कार हैगी है वो इन्होंने स्नैच की थी वो वैरोवाल पुलिस ने ऑलरेडी रिकवर की हुई है। एक कार बलैनो है मारुति सुजुकी दी जो कि एक इन्हों का होर एसोसीएट है शिवा करके रेजिडेंट ऑफ अमृतसर उहदे कोलों रिकवर होनी है। एक पल्सर मोटरसाइकिल बजाज का जो कि स्नैच किया गया सी जलंधर कपूरथला रोड तो वह भी रिकवर होया। 2 स्पलेंडर मोटरसाइकिल हीरो कंपनी के उन्होंने फेक नंबर प्लेट्स नाल जो कि मोटरसाइकिल से वह भी रिकवर हुए है। तो बाकी कुछ खोल भी 32 बोर पिस्टल दे खोल भी रिकवर हुए है। ये इंपॉर्टेंट गल है कि अपने रैया तो लैके ब्यास तक जिन्हिया पिछले 2-4 महीनों के सेंसेशनल घटनावां हुई हैं या आसे पास के पिंड हुई हैं वो किसी ना किसी तरीके नाल ये जिहड़ा गैंग है ये उभरदा आ रहा सीगा इहदे च ये बंदे अरैसट किए गए है। ये जिवें कि मैं पहला तुहानू बयान कर चुका कि हरदीप सिंह और दीपा पुत्र दविंदर सिंह वासी कमोके एक
ਅਕਾਸ਼ਦੀਪ ਸਿੰਘ ਪੁੱਤਰ ਸਰੂਪ ਸਿੰਘ ਵਾਸੀ ਸੁਧਾਰ ਰਾਜਪੂਤਾ, ਇੱਕ ਹਰਭੇਜ ਸਿੰਘ ਉਰਫ ਭੇਜਾ ਪੁੱਤਰ ਕੁਲਵੰਤ ਸਿੰਘ ਵਾਸੀ ਚੰਨਣਖੇਤ, ਇੱਕ ਮੁਹੱਬਤਜੀਤ ਸਿੰਘ ਉਰਫ ਮੁਹੱਬਤ ਪੁੱਤਰ ਕੁਲਵਿੰਦਰ ਸਿੰਘ ਵਾਸੀ ਨਾਥ ਜੀ ਖੂਈ। ਇਹ ਬੜੇ ਹੀ ਇੰਪੋਰਟੈਂਟ ਜੋ ਕ੍ਰਿਮੀਨਲ ਨੋਟੋਰੀਅਸ ਕ੍ਰਿਮੀਨਲ ਫੜੇ ਗਏ ਹੈ, ਅਤੇ ਜਿਹੜਾ ਸੈਂਸੇਸ਼ਨਲ ਇਹਨੂੰ ਪੋਲੀਟੀਕਲ ਮਰਡਰ ਵੀ ਦੱਸਿਆ ਜਾ ਰਿਹਾ ਸੀ ਉਹ ਵੀ ਇਹਦੇ ਵਿੱਚ ਸਾਹਮਣੇ ਆਇਆ ਕਿ ਇਹਨਾਂ ਨੇ ਕੀਤਾ, ਇਹਨਾਂ ਨੇ ਕਬੂਲਿਆ। ਕੁਝ ਹੋਰ ਵਾਰਦਾਤਾਂ ਮੈਂ ਜਿਨ੍ਹਾਂ ਨੂੰ ਲਿਸਟ ਆਊਟ ਕਰਨਾ ਚਾਹੂੰਗਾ। 29/12/19 ਨੂੰ ਇੱਕ ਮੁਕੰਦ ਸਿੰਘ ਅਤੇ ਸਤਪਾਲ ਸਿੰਘ ਬਲਸਰਾ ਦੇ ਇਹਨੂੰ ਜਾਨੋਂ ਮਾਰਨ ਦੀ ਸਾਜਿਸ਼ ਕੀਤੀ ਗਈ ਸੀ, ਇਹਦੇ 307 ਦਾ ਪਰਚਾ ਹੋਇਆ ਸੀ ਥਾਣਾ ਬਿਆਸ ਦੇ ਵਿੱਚ। 1/9/2020 ਦੀ ਰਾਤ ਨੂੰ ਸੁਖਮਨਪ੍ਰੀਤ ਜਿਹਦੀ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ, ਬਟਾਲੇ ਦੇ ਵਿੱਚ ਮਰਡਰ ਹੋਇਆ ਸੀਗਾ, ਬਿਆਸ ਥਾਣੇ ਦੇ ਵਿੱਚ ਕੇਸ ਰਜਿਸਟਰ ਹੋਇਆ ਸੀ 18/20, ਉਹ ਇਹਦੇ 'ਚ ਡਿਟੈਕਟ ਹੋਇਆ। 1/6/3/2020 ਨੂੰ ਸੁਖਬੀਰ ਸਿੰਘ 'ਤੇ ਗੋਲੀਆਂ ਚੱਲੀਆਂ ਸੀ ਸਖਿਆਲੇ ਦੇ ਨੇੜੇ, ਇਹਦੇ 'ਚ ਇਹਨੂੰ ਜ਼ਖਮੀ ਕੀਤਾ ਗਿਆ ਸੀ। 307 ਦਾ ਪਰਚਾ ਹੋਇਆ ਸੀ, ਇਹ ਵੀ ਡਿਟੈਕਟ ਹੋਇਆ ਇਹਦੇ ਨਾਲ। 1/14/3/2020 ਨੂੰ ਲਖਵਿੰਦਰ ਸਿੰਘ ਪਿੰਡ ਹੰਸਾਵਾਲਾ ਥਾਣਾ ਗੋਇੰਦਵਾਲ ਸਾਹਿਬ, ਉਹਨੂੰ ਜ਼ਖਮੀ ਕੀਤਾ ਗਿਆ ਸੀ ਗੋਲੀਆਂ ਮਾਰ ਕੇ। 307 ਦਾ ਪਰਚਾ ਹੋਇਆ ਸੀਗਾ ਥਾਣਾ ਗੋਇੰਦਵਾਲ ਸਾਹਿਬ ਦੇ ਵਿੱਚ, ਉਹ ਇਹਦੇ 'ਚ ਡਿਟੈਕਟ ਹੋਇਆ। 1/21/3/2020 ਨੂੰ ਡਾਕਟਰ ਰਣਜੋਤ ਸਿੰਘ ਨੂੰ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਥਾਣਾ ਬੈਰੋਵਾਲ, ਉਹਦੇ 'ਚ 307 ਦਾ ਮੁਕੱਦਮਾ ਸੀ, ਉਹ ਵੀ ਇਹਦੇ 'ਚ ਡਿਟੈਕਟ ਹੋਇਆ। ਹੋਰ ਕਈ ਮੁਕੱਦਮੇ ਹੈਗੇ ਆ, ਤਕਰੀਬਨ 2 ਮਹੀਨੇ ਪਹਿਲਾਂ ਇਹਨਾਂ ਨੇ ਅਤੇ ਇਹਨਾਂ ਦੇ ਸਾਥੀਆਂ ਨੇ ਮਿਲ ਕੇ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਇੱਕ ਜਣੇ ਨੂੰ ਜ਼ਖਮੀ ਕਰਕੇ ਮੋਟਰਸਾਈਕਲ ਖੋਇਆ ਗਿਆ ਸੀ ਜਲੰਧਰ ਤੋਂ ਕਪੂਰਥਲਾ ਰੋਡ 'ਤੇ। ਹੋਰ ਕਾਫੀ ਕੇਸਿਸ ਡਿਟੈਕਟ ਹੋਣ ਦੇ ਚਾਂਸ ਹੈਗੇ ਆ। ਹੁਣ ਤੱਕ ਦੀ ਜੋ ਗੱਲ ਸਾਹਮਣੇ ਆਈ ਹੈ ਕਿ ਕੁਝ ਗੱਡੀਆਂ, ਕੁਝ ਮੋਟਰਸਾਈਕਲ ਅਤੇ ਕਈਆਂ ਨੂੰ ਹਾਇਰਡ ਸੈਸ਼ਨ ਦੇ ਤੌਰ 'ਤੇ ਮਾਰਨਾ ਜਾਂ ਕਿਸੇ ਨਾਲ ਦੁਸ਼ਮਣੀ ਕੱਢਣੀ, ਇਸ ਤਰ੍ਹਾਂ ਦੀਆਂ ਕਾਫੀ ਚੀਜ਼ਾਂ, ਕੁਝ ਸਨੈਚਿੰਗ ਕਰਨੀਆਂ, ਇਹ ਚੀਜ਼ਾਂ ਸਾਹਮਣੇ ਆਈਆਂ। ਪਲੱਸ ਇਹਦੇ 'ਚ ਦੇਖਣ ਵਾਲੀ ਗੱਲ ਇਹ ਹੈ ਕਿ 32 ਬੋਰ ਅਤੇ 30 ਬੋਰ ਦੋ ਜਿਹੜੇ ਪਿਸਟਲ ਮਿਲੇ ਹੈ ਉਹ ਕਿੱਥੋਂ ਕਿੱਥੋਂ ਆਏ ਹੈਗੇ ਹੈ, ਉਹ ਅੱਗੇ ਇਨਵੈਸਟੀਗੇਸ਼ਨ ਦੇ ਦੌਰਾਨ ਅਤੇ ਇਹਨਾਂ ਦੀ ਫਰਦਰ ਇੰਟੈਰੋਗੇਸ਼ਨ ਦੇ ਦੌਰਾਨ ਚੀਜ਼ਾਂ ਸਾਹਮਣੇ ਆਉਣਗੀਆਂ। ਤਾਂ ਬੜੇ ਇਹਨਾਂ ਨੇ ਜਿੰਨੀਆਂ ਵੀ ਕਾਰਵਾਈਆਂ ਕੀਤੀਆਂ ਇਸ ਹਾਈਵੇ 'ਤੇ, ਮੇਨਲੀ GT ਰੋਡ 'ਤੇ, ਬਿਆਸ ਤੋਂ ਲੈ ਕੇ ਰਹੀਏ ਦੇ ਵਿੱਚ ਵਿੱਚ ਮੇਨਲੀ ਜਿਹੜੀਆਂ ਹੋਈਆਂ, ਇੱਕ ਦੋ ਇਹਨਾਂ ਦੀਆਂ ਵਾਰਦਾਤਾਂ ਜੰਡਿਆਲੇ ਵਾਲੇ ਪਾਸੇ ਵੀ ਹੋਈਆਂ, ਜੰਡਿਆਲਾ ਆਊਟਸਕਰਟ 'ਤੇ, ਪਰ ਹਾਈਵੇ 'ਤੇ। ਤਾਂ ਇਹ ਸਾਰੀਆਂ ਨੂੰ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀਆਂ ਜੋ ਵਾਰਦਾਤਾਂ ਨੂੰ ਇਸ ਗੈਂਗ ਨੂੰ ਅਰੈਸਟ ਕਰਨ ਤੋਂ ਬਾਅਦ ਨਸ ਪਊਗੀ। ਮੈਂ ਇਹ ਸਮਝਦਾ ਕਿ ਹੋਰ ਵੀ ਕਈ ਨੋਟੋਰੀਅਸ ਬੰਦੇ ਜੋ ਕ੍ਰਿਮੀਨਲਸ ਹੈਗੇ ਹੈ ਉਹ ਜਿਹੜੇ ਇਸ ਗੈਂਗ ਦੇ ਨਾਲ ਐਸੋਸੀਏਟਡ ਹੈ, ਉਹਨਾਂ ਨੂੰ ਫੜਨਾ ਬੜਾ ਜ਼ਰੂਰੀ ਹੈ। ਹੋਰ ਵੀ ਬੜੇ ਨਾਮ ਆਏ ਹੈਗੇ ਹੈ ਆਸੇ ਪਾਸੇ ਦੇ ਇਲਾਕਿਆਂ ਦੇ ਵਿੱਚੋਂ, ਈਵਨ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚੋਂ ਜਾਂ ਤਰਨ ਤਾਰਨ ਡਿਸਟ੍ਰਿਕਟ ਦੇ ਵਿੱਚੋਂ ਜਾਂ ਹੋਰ ਪੰਜਾਬ ਦੇ ਡਿਸਟ੍ਰਿਕਟ ਦੇ ਵਿੱਚੋਂ ਜਿਹੜੇ ਇਹਨਾਂ ਦੇ ਐਸੋਸੀਏਟਸ ਹੈਗੇ ਆ ਉਹ ਵੀ ਕਾਬੂ ਕਰਨੇ ਬਣਦੇ ਹੈ। ਪਲੱਸ ਜੋ ਹਾਲਾਤ ਪਿੱਛੇ ਜੇ ਬਣੇ ਸੀ ਇਹ ਕਰਫਿਊ ਤੋਂ ਪਹਿਲਾਂ, ਜਿਹਦੇ ਵਿੱਚ ਕਿ ਸਨੈਚਿੰਗਸ ਹੋਣੀਆਂ ਜਾਂ ਕਿਸੇ ਨੂੰ ਗੋਲੀ ਮਾਰ ਕੇ ਭੱਜ ਜਾਣਾ ਜਾਂ ਇਸ ਤਰ੍ਹਾਂ ਦੀ ਵਾਰਦਾਤ ਹੋਣੀ, 12-1 ਵਜੇ ਰਾਤ ਨੂੰ ਕਿਸੇ ਦਾ ਕਤਲ ਹੋ ਜਾਣਾ, ਉਹ ਤਕਰੀਬਨ ਕਿਤੇ ਨਾ ਕਿਤੇ ਤਾਰ ਇਹਨਾਂ ਗੈਂਗਸ ਨਾਲ ਜੁੜੇ ਹੋਏ ਆ। ਤਾਂ ਮੈਨੂੰ ਇਹ ਖੁਸ਼ੀ ਹੈ ਕਿ ਇਹ ਕੇਸ ਡਿਟੈਕਟ ਹੋਏ ਆ, ਕਾਫੀ ਜ਼ਿਆਦਾ ਕੇਸ ਡਿਟੈਕਟ ਹੋਏ ਹੈਗੇ ਆ ਇਹਦੇ ਨਾਲ, ਅਤੇ ਹੋਰ ਵੀ ਕਾਫੀ ਖੁਲਾਸੇ ਇਹਨਾਂ ਦੀ ਫਰਦਰ ਇੰਟੈਰੋਗੇਸ਼ਨ ਅਤੇ ਇਨਵੈਸਟੀਗੇਸ਼ਨ ਤੋਂ ਹੋਣ ਦੀ ਸੰਭਾਵਨਾ ਹੈਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਬਸਕ੍ਰਾਈਬ ਕਰਨ ਵੇਲੇ ਬੈਲ ਆਈਕਨ ਵਾਲਾ ਬਟਨ ਦਬਾਉਣਾ ਨਾ ਭੁੱਲੋ, ਤਾਂ ਕਿ ਤੁਹਾਨੂੰ ਹਰ ਖਬਰ ਮਿਲ ਸਕੇ ਸਭ ਤੋਂ ਪਹਿਲਾਂ।